ਮਹਿਰਾ ਡੈਰੀ ਫਾਰਮ ਦੇ ਵਿੱਚ ਜੁੜੇ ਹੋਏ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। ਅੱਜ ਇੱਕ ਆਪਾਂ ਨੀਲੀ ਰਾਵੀ ਦਾ ਬੱਚਾ ਦਿਖਾ ਰਹੇ ਹਾਂ ਤੇ 8-9 ਮਹੀਨਿਆਂ ਦੀ ਇਹ ਮਿੱਤਰੋ ਕੱਟੀ ਆ। ਸਿਹਤ ਪੱਖੋਂ ਸੋਹਣੀ ਆ। ਕੱਦ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਬਾਈ ਦੇ ਹਿਸਾਬ ਦੇ ਨਾਲ। ਸਿੰਗਾਂ ਦੀ ਸ਼ੇਪ ਵੀ ਬਹੁਤ ਸੋਹਣੀ ਬਣਾਉਗੀ। ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਕੋਈ ਫੋਟ ਨਹੀਂ, ਕੋਈ ਸਾਖ ਨਹੀਂ। ਥਣਾ ਦੀ ਮਿੱਤਰੋ ਸਾਫ ਹੈ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੂ। ਜਿਹੜੇ ਭਰਾ ਨੂੰ ਲੋੜ ਹੋਵੇ ਬਾਈ ਦੇ ਨਾਲ ਕਰ ਸਕਦਾ ਸੰਪਰਕ। ਪਿੰਡ ਫੂਲ, ਜ਼ਿਲ੍ਹਾ ਬਠਿੰਡਾ। ਤੇ ਮੁੱਲ ਮਿੱਤਰੋ ਇਹਦਾ ਹੈਗਾ ਜੀ 16,000। ਸਾਰੇ ਵੀਰਾਂ ਦਾ ਧੰਨਵਾਦ।